हाँ जी, सत श्री अकाल जी सारिਆਂ ਨੂੰ। ਆਪਣੇ ਕੋਲੇ ਗੱਡੀ ਆਈ ਹੈ 2011 ਦੀ ਸ਼ੈਵੀ ਕਰੂਜ਼, ਨੋ ਸਟਾਰਟ ਸੀਗੀ ਅਤੇ ਬਾਈ ਓਕੇ। ਇਹਦਾ ਜੀ ਦੇਖਿਆ ਮੈਂ ਪਹਿਲਾਂ ਨਾ ਆਹ ਕੱਢ ਕੇ ਦੇਖ ਲਓ ਤੁਹਾਡਾ ਆਇਲ ਵਾਲੀ, ਇਹਦੇ 'ਚ ਕਈ ਵਾਰ ਗੈਸ ਚੱਲ ਜਾਂਦੀ ਜਦੋਂ ਆਪਾਂ ਨਹੀਂ ਕਹਿੰਦੇ ਓਵਰ ਹੋ ਗਿਆ ਇਹਦੇ 'ਚ ਗੈਸ ਚੱਲ ਗਈ ਸੀ ਜੀ। ਅਤੇ ਉਹ ਮੈਂ ਸਾਰਾ ਆਇਲ ਚੇਂਜ ਕਰਤਾ, ਫਰੈਸ਼ ਆਇਲ ਹੈਗਾ। ਉਦੋਂ ਬਾਅਦ ਚੈੱਕ ਕੀਤਾ, ਜਿਹੜੇ ਤੁਹਾਡੇ ਸਪਾਰਕ ਪਲੱਗ ਸੀ ਆਹ ਆਇਲ ਦਿਸਦਾ ਨਾ ਵਿੱਚ ਆਇਲ ਚੱਲ ਗਿਆ ਸੀਗਾ ਸਪਾਰਕ ਪਲੱਗ ਦੇ ਵਿੱਚ, ਜ਼ਿਆਦਾ ਹੀ ਫਲੱਡਡ ਹੋਏ ਹੋਏ ਸੀ ਸਾਰੇ, ਫਲੱਡਡ ਹੋਏ ਹੋਏ ਵਿਚਾਰੇ ਆਇਲ ਨਾ ਸਾਰੇ ਸਪਾਰਕ ਪਲੱਗ ਖਰਾਬ ਨੇ। ਬਾਈ ਕਹਿੰਦਾ ਪਿਛਲੇ ਸਾਲ ਹੀ ਮੈਂ ਚੇਂਜ ਕਰਾਏ ਸੀਗੇ, ਅਤੇ ਕਰਾਏ ਸੀਗੇ ਬਰੈਂਪਟਨ ਤੋਂ। ਓਕੇ, ਇਗਨੀਸ਼ਨ ਕੋਇਲ ਸੀਗੀ, ਬਾਈ ਕਹਿੰਦਾ ਇਹ ਵੀ ਪਵਾਈ ਸੀ। ਦੇਖੋ ਸਾਰਾ ਆਇਲ ਗਿਆ ਹੋਇਆ ਇਹਦੇ ਵਿੱਚ ਨਾ, ਇਗਨੀਸ਼ਨ ਕੋਇਲ ਵੀ ਖ਼ਰਾਬ ਹੋ ਗਈ, ਟੁੱਟ ਗਈ ਹੋਣੀ ਆ ਬਾਈਆਂ ਤੋਂ। ਅਤੇ ਉਹਨਾਂ ਨੇ ਕੀ ਕੀਤਾ ਜੀ, ਚਲੋ ਉਹਨਾਂ ਨੇ ਤਾਂ ਜਿਹੜਾ ਕੀਤਾ ਚੇਂਜ ਕਰਤਾ ਉਹਨਾਂ ਨੇ, ਨਹੀਂ ਪ੍ਰੋਬਲਮ ਫਿਕਸ ਹੋਈ ਹੈ ਨਾ। ਉਦੋਂ ਫਿਕਸ ਹੋ ਗਈ, ਮਤਲਬ ਪ੍ਰੋਬਲਮ ਸਟਿਲ ਉੱਥੇ ਸੀਗੀ। ਪ੍ਰੋਬਲਮ ਇਹ ਸੀ ਵੀਰੇ ਵਾਲ ਕਵਰ ਦਾ ਜਿਹੜਾ ਗੈਸਕਿਟ ਹੁੰਦਾ, ਇੱਥੇ ਦੋ ਗੈਸਕਿਟ ਹੁੰਦੇ ਆ ਨਾ, ਇੱਕ ਇਗਨੀਸ਼ਨ ਕੋਇਲ ਦੇ ਵਿੱਚ ਲੱਗਿਆ ਹੁੰਦਾ ਜੀ, ਇੱਕ ਇੱਥੇ ਲੱਗਦਾ ਹੈਗਾ ਜਿਹੜਾ ਇਹਨੂੰ ਸੀਲ ਕਰਕੇ ਰੱਖਦਾ ਨਾ, ਆਇਲ ਨਹੀਂ ਬਾਹਰ ਡੁੱਲਣ ਦਿੰਦਾ। ਅਤੇ ਹੁਣ ਆਪਾਂ ਇਹਦਾ ਵਾਲ ਕਵਰ ਗੈਸਕਿਟ ਪਾਉਣ ਲੱਗੇ ਹਾਂ ਜੀ, ਸਪਾਰਕ ਪਲੱਗ ਚੇਂਜ ਕਰਨ ਲੱਗੇ ਹਾਂ, ਇਗਨੀਸ਼ਨ ਕੋਇਲ ਨਵੀਂ ਪੈਣੀ ਹੈ, ਅਤੇ ਆਇਲ ਆਪਾਂ ਚੇਂਜ ਕਰ ਹੀ ਦਿੱਤਾ। ਸੈਲਫ ਮਾਰਨੀ ਹੈ ਅਤੇ ਸਟਾਰਟ ਹੋ ਜਾਣੀ ਹੈ। ਮੈਂ ਤੁਹਾਨੂੰ ਦਿਖਾਉਣਾ ਵੀਰੇ ਕਿਵੇਂ ਸਟਾਰਟ ਹੁੰਦੀ ਹੈ। ਕਰੰਟ ਆਟੋ ਸਰਵਿਸ 2049600800।